लो जी बाई होनी आए अपने को पंगाले तो बाई कितों आए हो मिलते हैं जी सारा डिसेंबल करने तो बाद तो जी अलॉय व्हील आप फिट करते ये एज पर कस्टमर डिमांड टायर आप ही रखा उन्होंने आप पवा लेने शोकर भी भरते प्लस ये कन्न कहते होंगे इन शोकर के ये तो हेडले टिकती है भी पाते रबटा भी पाती शोकर दियाँ सीलां भी पाती हूँ करा बाकी काम इन मोटरसाइकिल टी वी एस विक्टर इन्हों टायर भी फिट करते अलॉय भी फिट करते फ्रंट तो तुम देखो ये लुक इदा आई है हले बाकी हम थोड़ा बहुत वेल्डिंग का काम पे करा तेन पेंट करा लो जी पेंट करता तो पेंट करने बाद लुक इदा दी आई है उस तो बाद टायर भी फिट करता ही आप फ्रंट मड़गाड़ तुम दिखाई है देखो जी आ फ्रंट मड़गाड़ शॉर्ट मड़गाड़ प्रोपर फिटिंग के नाल पूरा हूँ बस हौली हौली असैम्बलिंग शुरू होगी। हाँ जी दोस्तों बाइक का काम इतने तक पहुँच गया थोड़े सामने आ मीटर हैडलाइट फिट हो गई है टायर शॉर्ट मडगाड़ टैंक भी फिट करता वायरिंग भी हो गई है जी भाई न्यूट्रल लाइट वड्डी लाइट छोटे रिंग बैक लाइट बाय दा काम हुन कंप्लीट होते आ गया यही सब सीगा भाई। तो जी बाइक हुन अपने लगभग फाइनल लुक दे विच आनी शुरू हो गई है इदां दी लुक आ रही है पहले तो जो जो तुहानू दिख रहा है आपां सारा काम करता हुन सीट दा काम रह गया ते पैनल दी फिटिंग दा काम रह गया एग्जॉस्ट आपां लास्ट लवांगे इहदा उही जाली वाला एग्जॉस्ट लावांगे जिहड़ा ना पटाके मारदा तो सिर्फ माइनर जी साउंड हुंदी आ ते बट देखो है सारी चीज़ तो इलीगल है बाकी डिपेंड करता हर एक दे चलान ते जिहड़ा गलत यूज़ नूं चलाएगा उहनूं तो हर कोई फिर फड़ेगा नहीं तो सही यूज़ लई चलाओगे तो कोई प्रॉब्लम नहीं आती इन्हां गड्डियां नूं। हुण तुहानूं एंड च सारी इहदी फाइनल लुक दिखाने कि बाइक दा की लग रहा ਕਿੱਦਾਂ ਦੀ ਲੁੱਕ ਲੱਗ ਰਹੀ ਹੈ ਬਾਈਕ ਦੀ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਸਾਰਾ ਬੈਕਗ੍ਰਾਉਂਡ ਦੇਤਾ ਇਹਦਾ ਹੁਣ ਸੀਟ ਬਣਾਉਣ ਭੇਜਾਂਗੇ ਇਹਦੀ ਸੀਟ ਬਣਾਉਣ ਭੇਜਾਂਗੇ ਤਾਂ ਤੇ ਕਰਾਂਗੇ ਬਾਕੀ ਦਾ ਕੰਮ ਚਲੀਏ चलो जी भी दर्शकों साडा टी वी एस विक्टर हुण रेडी हो चुका तुहाडे सामने आ लुक इहदी इदां दी आई आ पूरी मॉडिफिकेशन होण तों बाद बाकी हुण तुहानूं इहदी फुल डिटेल दसदे आं आपां इहदे विच की काम कीता उस तों पहलां तुहानूं इक वॉकराउंड दे दईए कि हर एंगल तों बाइक किवें दी लगदी आ आ तुसीं देखो जी रेयर लुक इदा दी लग रही है तुहाडे सामने ही है देखो हुण किन्नी प्यारी लुक लग रही है स्क्रैम्बलर टाइप कुछ तक यामे टाइप हुण कस्टमर दे अकॉर्डिंग उन्होंने सानू कहा सी यामे दा मोनोग्राम इदा रहिंदे उन्होंने अच्छा लगता है तां करके असी रहन दिता इदा ही ठीक है जी। बाकी फ्रंट तो लुक तुसी देख लो हुण गल करिए इहदे विच ऐड ऑन आपां की कीता सब तो पहला जी इहदे विच आ मैटल दी हैडलाइट आपां यूज़ कीती है रिंग वाली डी आर एल विद रिंग है ये रिंग आपां तुहानू चला के दिखाने आ देखो जी ये रिंग चलिया रिंग तो बाद मेन लाइट चली ठीक है जी आ थले भी आप रिंग लाया फॉग लाइट की जगह है ना ये भी रिंग ने ये नीचे आ रिंग चेक करो तो ये अंदर लो बीम वाली लाइट है नाल ये फुल बीम वाली हाई बीम ठीक है जी आ बंदे दे अकॉर्डिंग आप नंबर प्लेट से राजा लिखना ही राजा लिखता उस तो बाद जी
ਬਾਈਕ ਵਾਸ਼ ਹੋਣ ਵਾਲੀ ਆ ਆਪਾਂ ਵਾਸ਼ਿੰਗ ਦਾ ਕੰਮ ਸਿਰਫ ਡਿਲੀਵਰੀ ਤੋਂ ਕਹਿ ਦਿਓ ਇੱਕ ਘੰਟਾ ਪਹਿਲਾਂ ਕਰੀਦਾ ਕਿਉਂਕਿ ਫਿਰ ਖੜੀ ਖੜੀ ਬਾਈਕ ਗੰਦੀ ਹੋ ਜਾਂਦੀ ਆ ਠੀਕ ਹੈ ਜੀ ਸ਼ਾਰਟ ਮਡਗਾਰਡ ਆਪਾਂ ਯੂਜ਼ ਕੀਤਾ ਇਹ ਅਸੀਂ ਖੁਦ ਬਣਾਇਆ ਸ਼ੁਕਰ ਦੀ ਰਫਟਾ ਬਾਕੀ ਸਭ ਪੇਂਟ ਹੋ ਚੁੱਕਾ ਤੁਸੀਂ ਵੀਡੀਓ ਦੇਖਿਆ ਹੋਣਾ ਆਉਣ ਤੋਂ ਪਹਿਲਾਂ ਇਹਨੂੰ ਅਲੋਏ ਵੀ ਨਹੀਂ ਸੀਗੇ ਤਾਰਾਂ ਦੇ ਵੀਲ ਸੀਗੇ ਤੇ ਇਹਨੂੰ ਆਪਾਂ ਅਲੋਏ ਵੀਲ ਪਾਏ ਨਿਊ ਮਾਡਲ ਟੀਵੀਐਸ ਸਟਾਰ ਸਿਟੀ ਦਾ ਅਲੋਏ ਵੀਲ ਆਪਾਂ ਯੂਜ਼ ਕੀਤੇ ਓਰੀਜਨਲ ਟਾਇਰ ਇਹਦੇ ਵਿੱਚ ਉਹੀ ਆਪਾਂ ਰੈਲਕੋ ਦੇ ਪਾਏ ਆ ਜੀ ਜਿਹੜੇ ਆਪਾਂ ਨੋਰਮਲ ਪਾਈ ਦੇ ਬਟ ਲੈਗ ਗਾਰਡ ਜਿਹੜਾ ਹੈਗਾ ਆਪਾਂ ਡਿਸਕਵਰ ਦਾ ਯੂਜ਼ ਕੀਤਾ ਫੁੱਲੀ ਟੂਕੇ ਪੇਂਟ ਆ ਜੀ ਸ਼ਾਈਨਿੰਗ ਦੇਖੋ ਤੁਸੀਂ ਬਾਈਕ ਦੀ ਕਿੰਨੀ ਪਿਆਰੀ ਆ ਇਹਦਾ ਹਾਲੇ ਧੋਤਾ ਨਹੀਂ ਹੈਗਾ ਧੋਣ ਤੋਂ ਬਾਅਦ ਤੁਸੀਂ ਸ਼ਾਈਨਿੰਗ ਦੇਖਿਓ ਇਹਦੀ ਕਿੱਡੀ ਵਧੀਆ ਹੋਏਗੀ ਠੀਕ ਆ ਜੀ ਹੁਣ ਚੱਲ ਜੀ ਉੱਪਰ ਇਹ ਇੰਡੀਕੇਟਰ ਮਿਨੀਏਚਰ ਇੰਡੀਕੇਟਰ ਕਹਿੰਦੇ ਆ ਜੀ ਇਹਨਾਂ ਨੂੰ ਬਹੁਤ ਅੱਛੀ ਮਤਲਬ ਬਹੁਤ ਬ੍ਰਾਈਟ ਨੇ ਆਹ ਦੇਖੋ ਦੂਰੇ ਪਤਾ ਲੱਗ ਜਾਂਦਾ ਇੰਡੀਕੇਟਰ ਚੱਲ ਰਹੇ ਠੀਕ ਹੈ ਜੀ ਫਿਰ ਰੀਅਰ 'ਚ ਵੀ ਤੁਹਾਨੂੰ ਦਿਖਾਵਾਂਗੇ ਆਈਏ ਮੀਟਰ 'ਚ ਮੀਟਰ ਦੇ ਅੰਦਰ ਲਾਈਟ ਚੱਲਦੀ ਆ ਪਲੱਸ ਨਿਊਟਰਲ ਐਂਡ ਇੰਡੀਕੇਟਰ ਲਾਈਟ ਤੁਹਾਨੂੰ ਨਾਲ ਮਿਲੇਗੀ ਠੀਕ ਹੈ ਜੀ ਹੋਰ ਇਹਦੇ ਵਿੱਚ ਨੋਰਮਲ ਇੰਡੀਕੇਟਰ ਦਾ ਇੱਕ ਪੋਰਸ਼ਨ ਚੱਲਦਾ ਸੀਗਾ ਅਤੇ ਕਸਟਮਰ ਦੇ ਅਕੋਰਡਿੰਗ ਆਪਾਂ ਚਾਰੇ ਇਕੱਠੇ ਕਰਨੇ ਸੀ ਚਾਰੇ ਇਕੱਠੇ ਕਰਤੇ ਹੋਰਨ ਆਪਾਂ ਇਹਦੇ ਵਿੱਚ ਆ ਲਾਏ ਆ ਜੀ ਸੁਪਰਸੋਨਿਕ ਹੋਰਨ ਬਹੁਤ ਵਧੀਆ ਕੁਆਲਿਟੀ ਦੇ ਹੋਰਨ ਨੇ ਠੀਕ ਹੈ ਜੀ ਅਤੇ ਉਸ ਤੋਂ ਬਾਅਦ ਹੁਣ ਉੱਪਰ ਆ ਜਾਈਏ ਆਪਾਂ ਉੱਪਰ ਦੇਖੋ ਤੁਸੀਂ ਆਪਾਂ ਸਟ੍ਰੇਟ ਹੈਂਡਲ ਪਾਈਪ ਯੂਜ਼ ਕੀਤਾ 3 ਪੀਸ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਸਪੇਅਰ ਪਾਰਟ ਲੈਣਾ ਹੁੰਦਾ ਨਾ ਮੇਰਾ ਵੀਰ ਵਟਸਐਪ 'ਤੇ ਮੈਸੇਜ ਕਰ ਦਿਆ ਕਰੋ ਆਪਾਂ ਹਰ ਤਰ੍ਹਾਂ ਦਾ ਸਪੇਅਰ ਪਾਰਟ ਆਲ ਓਵਰ ਇੰਡੀਆ ਆਪਾਂ ਸ਼ਿਪ ਕਰਨ ਨੂੰ ਤਿਆਰ ਆ ਆ ਬਾਕੀ ਚੌਕ ਦਾ ਜੁਗਾੜ ਆ ਇਹ ਬਾਈ ਇਹਦਾ ਬਾਰ ਐਂਡ ਮਿਰਰ ਨਟ ਬੋਲਟ ਕਰਕੇ ਫਿੱਟ ਕੀਤਾ ਰਬੜ ਫਿੱਟ ਕਰਕੇ ਕੋਈ ਫਾਇਦਾ ਨਹੀਂ ਹੁੰਦਾ ਬਾਹਰ ਨਿਕਲ ਜਾਂਦਾ ਆਰਾਮ ਨਾਲ ਟਾਈਟ ਹੋ ਗਏ ਵੇ ਪੂਰੇ ਆਹ ਦੇਖ ਲਓ ਅਤੇ ਉਸ ਤੋਂ ਬਾਅਦ ਕਸਟਮਰ ਦੇ ਅਕੋਰਡਿੰਗ ਉਹਨਾਂ ਨੂੰ ਆਹ ਚੀਜ਼ ਚਾਹੀਦੀ ਸੀ ਫਲਿੱਪ ਕੀ ਦੇ ਨਾਲ ਬਣਾਇਆ ਆਪਾਂ ਇੱਕ ਸਕਰੀਨਸ਼ੋਟ ਲੈ ਲਈਏ ਆਪਣਾ ਥੰਬਨੇਲ ਲਈ ਵੀ ਇੱਕ ਹੋਰ ਜਿਹੜਾ ਥੰਬਨੇਲ ਦੀ ਫੋਟੋ ਲੈ ਲਈਏ ਪਹਿਲੀ ਗ੍ਰੇਸ 'ਤੇ ਤਾਂ ਬੰਦਾ ਬਾਈਕ ਗੈਸ ਵੀ ਨਹੀਂ ਜੀ ਕਰ ਸਕਦਾ ਆ ਇਹਦੀ ਫਲਿੱਪ ਕੀ ਟੈਂਕ ਲਈ ਇਹਦੀ ਵੱਖਰੀ ਕੀ ਹੁੰਦੀ ਆ ਸਾਰਿਆਂ ਨੂੰ ਪਤਾ ਹੀ ਆ ਟੈਂਕ ਲਈ ਇਹਦੇ ਯਾਮੇ ਲਈ ਆਪਾਂ ਯੂਜ਼ ਕਰੀਦੀ ਆ ਯਾਮੇ ਵਾਲੀ ਕੀ ਟੈਂਕ ਦੀ ਗੱਲ ਕਰੀਏ ਟੈਂਕ ਆਪਣਾ ਜਿਹੜਾ ਨੋਰਮਲ ਯਾਮੇ ਦਾ ਹੁੰਦਾ ਆਪਾਂ ਉਹ ਯੂਜ਼ ਕਰਕੇ ਨਿਊ ਟੈਂਕ ਲੱਗੇ ਇਹਨੂੰ ਦੁਬਾਰ ਤੋਂ 2K ਮਟੈਲਿਕ ਸਿਲਵਰ ਦੇ ਵਿੱਚ ਆਪਾਂ ਪੇਂਟ ਕੀਤਾ ਪੇਂਟ ਮਟੈਲਿਕ ਆ ਜੀ ਪੂਰਾ ਬਾਕੀ ਤੁਹਾਨੂੰ ਮਟੈਲਿਕ ਦਾ ਸ਼ਾਰਟ ਵੀ ਦੇਵਾਂਗੇ ਐਂਡ ਦੇ ਵਿੱਚ ਸਾਈਡ ਪੈਨਲ ਦਾ ਓਰੀਜਨਲ ਪੇਂਟ ਆ 2K ਦਾ ਬਾਕੀ ਐਗਜ਼ੋਸਟ ਦੇ ਵਿੱਚ ਆਪਾਂ MS ਰੇਸਰ ਦਾ ਯੂਜ਼ ਕੀਤਾ ਫੁੱਟਰੈਸਟ ਚਾਰੇ ਆਪਾਂ ਨਵੇਂ ਪਾਤੇ ਇਹ ਆਪਾਂ ਜ਼ਰੂਰੀ ਆ ਇਹ ਆਪਾਂ ਹੁਣ ਅੱਜ ਤੋਂ ਬਾਅਦ ਹਰ ਬਾਈਕ ਨੂੰ ਲਾਇਆ ਕਰਨੀ ਆ ਬਹੁਤ ਵਧੀਆ ਫਿਨਿਸ਼ਿੰਗ ਲੱਗਦੀ ਹੈ ਨਾ ਦੇਖੋ ਹਾਂ ਕਿੱਡੀ ਵਧੀਆ ਲੱਗਦੀ ਲੱਗਦੀ ਵੀ ਕਿ ਨਹੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਕੀ ਸਾਰਾ ਰੀਪੇਂਟ ਕਰਤਾ ਆਪਾਂ ਸ਼ੋਕਰ ਵਗੈਰਾ ਵੀ ਸਾਰੇ ਪੇਂਟ ਕਰਦੇ ਨਾਲ ਦੇ ਹੀ ਮਡਗਾਰਡ ਪਿਛਲਾ ਯਾਮੇ ਦਾ ਫਲੈਟ ਸੀਟ ਵਿਦ ਪ੍ਰੋਪਰ ਆ ਦੇਖੋ ਪ੍ਰੋਪਰ ਚੈਸੀ ਦੇ ਨਾਲ ਮੈਚਿੰਗ ਕੋਈ ਕਿਤੋਂ ਵੀ ਤੁਹਾਨੂੰ ਜੁਗਾੜ ਜਾਂ ਨਹੀਂ ਲੱਭੂਗਾ ਕੋਈ ਹੁਣ ਇੱਕ ਕਮੈਂਟ ਦੇਖਿਆ ਸੀ ਮੈਂ ਬਾਈ ਦਾ ਕਹਿੰਦੇ ਨੱਟ ਟਾਪੇ ਦਾ ਯਾਰ ਨੱਟ ਇੱਥੇ ਲਾਉਣੇ ਪੈਂਦੇ ਆ ਨੱਟ ਇਹਨਾਂ ਨੂੰ ਲਾਉਣੇ ਪੈਂਦੇ ਆ ਦੋ ਨੱਟ ਇਹ ਪੱਕੀ ਸਪੋਰਟ ਹੋ ਜਾਂਦੀ ਆ ਰਫਟਾਂ ਲਾ ਕੇ ਲਈਏ ਤਾਂ ਨਿਕਲ ਜਾਂਦੇ ਦੁਬਾਰ ਤੋਂ ਕੋਈ ਫਾਇਦਾ ਨਹੀਂ ਉਹਦਾ ਨੰਬਰ ਪਲੇਟ ਅਸੀਂ ਪੰਜਾਬੀ 'ਚ ਕੀਤੀ ਆ ਇਹ ਵੀ ਐਸ ਪਰ ਕਸਟਮਰ ਰਿਕੁਆਇਰਮੈਂਟ ਹਾਂਜੀ ਦੂਜੀ ਗੱਲ ਆ ਸਲੈਂਸਰ ਜਿਹੜਾ ਲੱਗਾ ਆ ਇਹ ਵੀ ਜਾਲੀਆਂ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਖੋਖਲਾ ਸਲੈਂਸਰ ਰੋਲਾ ਪਾਉਣ ਵਾਲਾ ਨਹੀਂ ਆ ਜਾਲੀ ਵਾਲਾ ਸਲੈਂਸਰ ਆ ਇਹ ਵੀ ਤੁਸੀਂ ਲਗਾ ਸਕਦੇ ਹੋ ਬਟ ਐਸ ਗਵਰਮੈਂਟ ਰੂਲ ਮੋਡੀਫਿਕੇਸ਼ਨ ਇਲੀਗਲ ਹੈ ਸੋ ਇਹ ਆਪਣੇ 'ਤੇ ਡਿਪੈਂਡ ਕਰਦਾ ਕਿਵੇਂ ਤੁਸੀਂ ਯੂਜ਼ ਕਰਦੇ ਹੋ ਜੈਨੂਅਨ ਚੀਜ਼ ਯੂਜ਼ ਕਰੋ ਤੁਹਾਡਾ ਕੋਈ ਚਲਾਨ ਨਹੀਂ ਕਰੇਗਾ ਠੀਕ ਹੈ ਜੀ ਹੁਣ ਆਪਾਂ ਦੂਜੀ ਸਾਈਡ ਚੱਲੀਏ ਦੂਜੀ ਸਾਈਡ ਵੀ ਦੇਖ ਲਓ ਸੇਮ ਹੀ ਆ ਇੱਕ ਨੰਬਰ ਪਲੇਟ ਆਪਾਂ ਸਾਈਡ 'ਤੇ ਲਈ ਚੈਨ ਕਵਰ ਆਪਾਂ ਇਹਨਾਂ ਨੂੰ ਯੂਜ਼ ਕੀਤਾ ਕਿਉਂਕਿ ਜਿਸ ਮਾਡਲ ਦੀ ਉਹਨਾਂ ਨੇ ਕਾਪੀ ਦੱਸੀ ਸੀਗੀ ਉਹਦੇ ਉੱਤੇ ਵੀ ਚੈਨ ਕਵਰ ਨਹੀਂ ਲੱਗਾ ਸੀਗਾ ਅਤੇ ਉਹਦੇ ਹਿਸਾਬ ਨਾਲ ਥੋੜ੍ਹੀ ਆਫ ਰੋਡ ਸਟਾਈਲ ਹੀ ਵਧੀਆ ਲੱਗਦਾ ਓਪਨ ਅਤੇ ਹੋਰ ਤੁਸੀਂ ਦੇਖ ਲਓ ਬਾਕੀ ਦਾ ਸਮੇਂ ਲੱਗਦਾ ਮੈਂ ਸਾਰੀ ਚੀਜ਼ਾਂ ਤੁਹਾਨੂੰ ਐਕਸਪਲੇਨ ਕਰਤੀਆਂ ਹਾਂ ਕਿਸੇ ਨੂੰ ਪਾਰਟਸ ਵਗੈਰਾ ਚਾਹੀਦੇ ਹੋਣ ਤਾਂ ਮੇਰਾ ਵੀਰ ਨਾ ਨੰਬਰ 'ਤੇ ਮੈਨੂੰ ਮੈਸੇਜ ਕਰ ਦਿਆ ਕਰੋ ਠੀਕ ਹੈ ਜੀ ਤੁਹਾਨੂੰ ਸਾਰੇ ਪਾਰਟਸ ਅਵੇਲੇਬਲ ਕਰਾਵਾਂਗੇ ਗੇਅਰ ਕਿਲੀਅਰ ਦੀ ਸਿੰਗਲ ਕੀਤੀ ਗਈ ਆਪਾਂ ਜੀ ਹੈਂਡਲ ਪਾਈਪ ਆਪਾਂ ਕੱਟ ਕੇ ਇਹਦਾ ਸਟੈਂਡ ਬਣਾਇਆ ਕਿਉਂਕਿ ਉੱਚਾ ਕਰਨਾ ਪਿਆ ਨਾ ਬਹੁਤ ਉੱਚੀ ਹੋ ਗਈ ਵੀ ਬਾਈਕ ਦੇਖਣ 'ਤੇ ਭਾਵੇਂ ਨਾ ਲੱਗਦੀ ਹੋਵੇ ਪਰ ਬਾਈਕ ਕਾਫੀ ਉੱਚੀ ਆ ਇਹ ਸੀਗਾ ਸਾਰੀ ਬਾਈਕ ਦਾ ਰਿਵਿਊ ਜੀ ਇਹ ਹੈਗਾ TVS ਵਿਕਟਰ ਇੱਕ ਵਾਰੀ ਦੁਬਾਰਾ ਦੱਸ ਦਈਏ ਤੁਹਾਨੂੰ ਸਾਡਾ ਐਡਰੈਸ ਤਲਵਾੜਾ ਟਾਊਨਸ਼ਿਪ ਡਿਸਟ੍ਰਿਕਟ ਹੁਸ਼ਿਆਰਪੁਰ ਆ ਜੀ ਆਹ ਦੇਖੋ ਆਪਣੇ ਨੰਬਰ ਆ ਦੋ ਉੱਪਰ ਚੱਲ ਰਹੇ ਇਹਨਾਂ 'ਤੇ ਕਾਲ ਕਰ ਸਕਦੇ ਹੋ ਹੁਣ ਗੈਰੇਜ ਬੰਦ ਹੋ ਚੁੱਕਾ ਅਤੇ ਆਪਾਂ ਸਿਰਫ ਇੱਕ ਸ਼ਾਰਟ ਲੈਣਾ ਸੀ ਇਹਦਾ ਲੈ ਲਿਆ ਅਤੇ ਦਿਨ ਦੇ ਲੁੱਕ ਵੀ ਤੁਹਾਨੂੰ ਦੱਸਾਂਗੇ ਡਿਲੀਵਰੀ ਦੀ ਵੀ ਤੁਹਾਨੂੰ ਫੁੱਲ ਵੀਡੀਓ ਦੇਵਾਂਗੇ